ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਵਰਮਾ, ਵੇਨਿਊਰ ਇੰਗਲਿਸ਼ ਐਂਡ ਇਮੀਗ੍ਰੇਸ਼ਨ ਜਗਰਾਉਂ ਤੋਂ। ਅੱਜ ਇੱਕ ਹੋਰ ਖੁਸ਼ਖਬਰੀ ਹੈ ਜੀ, ਲਾਤਵੀਆ ਦਾ ਵੀਜ਼ਾ ਆਇਆ ਹੈਗਾ ਜਸਟ ਇਨ 20 ਡੇਜ਼ ਦੇ ਵਿੱਚ ਵਿਦਆਊਟ ਆਇਲਸ। ਸੋ ਚਰਨਪ੍ਰੀਤ ਨੂੰ ਪੁੱਛਾਂਗੇ ਜੋ ਕਿ ਜਗਰਾਉਂ ਤੋਂ ਬਿਲੋਂਗ ਕਰਦੇ ਕਿ ਉਹਨਾਂ ਦਾ ਐਕਸਪੀਰੀਅੰਸ ਵੇਨਿਊਰ ਇੰਗਲਿਸ਼ ਨਾਲ ਕਿੱਦਾਂ ਦਾ ਰਿਹਾ। ਚਰਨਪ੍ਰੀਤ ਕਿੱਦਾਂ ਦਾ ਐਕਸਪੀਰੀਅੰਸ ਰਿਹਾ? ਹਾਂਜੀ ਸਰ, ਸੋ ਮੇਰਾ ਐਕਸਪੀਰੀਅੰਸ ਇਹਨਾਂ ਨਾਲ ਬਹੁਤ ਵਧੀਆ ਰਿਹਾ, ਅਤੇ ਕਿਉਂਕਿ ਇਹ ਮੈਨੂੰ ਟਾਈਮ ਟੂ ਟਾਈਮ ਅਪਡੇਟ ਕਰਦੇ ਰਹਿੰਦੇ ਸੀਗੇ। ਸੋ ਮੈਂ ਸਾਰਿਆਂ ਨੂੰ ਇਹੀ ਰਿਕਮੈਂਡ ਕਰੂੰਗਾ ਵੀ ਇਹਨਾਂ ਤੋਂ ਵੀਜ਼ਾ ਲਗਵਾਓ ਯੂਰਪ ਦਾ, ਕਿਉਂਕਿ ਇਹ ਬਹੁਤ ਵਧੀਆ ਇਮੀਗ੍ਰੇਸ਼ਨ ਕੰਸਲਟੈਂਟ ਨੇ। ਸੋ ਜਿਸ ਤਰ੍ਹਾਂ 2020 ਦੇ ਵਿੱਚ ਤੁਹਾਡੀ ਪਲੱਸ ਟੂ ਸੀਗੀ, ਉਸ ਤੋਂ ਬਾਅਦ ਗੈਪ ਸੀਗਾ ਔਰ ਵਿਦਆਊਟ ਆਇਲਸ ਤੁਸੀਂ ਦੱਸਿਆ ਸੀ, ਕਈ ਜਗ੍ਹਾ ਅਸੀਂ ਜਾ ਕੇ ਆਏ ਹਾਂ। ਹਾਂਜੀ, ਕਿਨੇ ਤੁਹਾਨੂੰ ਕਿਵੇਂ ਇੱਥੇ ਤੁਸੀਂ ਆਏ ਵੇਨਿਊਰ ਇੰਗਲਿਸ਼ ਤੇ? ਹਾਊ ਯੂ ਕੇਮ ਹੇਅਰ? ਐਕਚੁਅਲੀ ਸਰ, ਮੈਂ ਤੁਹਾਡੀ ਵੀਡੀਓਜ਼ ਟਾਈਮ ਟੂ ਟਾਈਮ ਦੇਖਦਾ ਰਹਿੰਦਾ ਸੀਗਾ, ਅਤੇ ਮੈਨੂੰ ਜੋ ਕਿ ਬਹੁਤ ਯੂਜ਼ਫੁਲ ਲੱਗਦੀਆਂ ਸੀਗੀਆਂ, ਇਸ ਲਈ ਫਿਰ ਮੈਂ ਸੋਚਿਆ, ਆਪਣੇ ਫਾਦਰ ਨੂੰ ਕਿਹਾ ਵੀ ਆਪਾਂ ਇਹਨਾਂ ਕੋਲ ਜਾ ਕੇ ਆਉਂਦੇ ਹਾਂ, ਅਤੇ ਐਂਡ ਸਾਡਾ ਓਵਰਆਲ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਤੁਹਾਡੇ। ਔਰ ਇੱਕ ਛੋਟੇ ਜਿਹੇ ਬਜਟ ਦੇ ਵਿੱਚ ਤੁਹਾਡਾ ਵੀਜ਼ਾ ਵੀਜ਼ਾ ਚਲੋ। ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ। ਸੋ ਜਿਹੜੇ ਵੀ ਸਟੂਡੈਂਟਸ ਜਾਂ ਉਹਨਾਂ ਦੇ ਪੇਰੈਂਟਸ ਬਾਹਰ ਜਾਣ ਵਾਸਤੇ ਪਲਾਨ ਕਰ ਰਹੇ ਨੇ ਬੱਚਿਆਂ ਦਾ, ਜਿਸ ਤਰ੍ਹਾਂ ਦੇਖ ਰਹੇ ਹਾਂ ਕੈਨੇਡਾ ਦੇ ਹਾਲਾਤ, ਅੱਜ ਕੱਲ੍ਹ ਉਹਨਾਂ ਨੇ ਵਰਕ ਪਰਮਿਟ ਸਪਾਊਸ ਤੇ ਬੰਦ ਕਰ ਦਿੱਤੇ ਹੈ, ਪਲੱਸ ਟੂ ਵਾਲੇ ਸਪਾਊਸ ਹੈਗੇ ਹੈ, ਜਾਂ UK ਦੇ ਹਾਲਾਤ ਨੇ, ਆਸਟ੍ਰੇਲੀਆ ਨੇ ਬੜੀ ਟਾਈਟਨੈਸ ਕੀਤੀ ਹੈ, ਤਾਂ ਯੂਰਪ ਇਜ਼ ਦਾ ਨੈਕਸਟ ਡੈਸਟੀਨੇਸ਼ਨ ਫੋਰ ਸਟੂਡੈਂਟਸ। ਔਰ ਅੱਜ ਦੇ ਟਾਈਮ 'ਚ ਓਪਰਚੁਨਿਟੀਜ਼ ਬਹੁਤ ਅੱਛੀਆਂ ਨੇ, ਲਾਤਵੀਆ ਦਾ, ਮਾਲਟਾ ਦਾ, ਡੈਨਮਾਰਕ ਦਾ ਵੀਜ਼ਾ ਰੇਸ਼ੋ ਬਹੁਤ ਅੱਛਾ ਹੈ। ਸੋ ਅੱਜ ਹੀ ਸੰਪਰਕ ਕਰੋ, ਕਾਲ ਅਸ ਐਟ 7973160270, ਔਰ ਵਿਜ਼ਿਟ ਆਰ ਸੈਂਟਰ ਐਟ ਵੇਨਿਊਰ ਇੰਗਲਿਸ਼, ਰਾਏਕੋਟ ਰੋਡ, ਸੋਨਾਲੀਕਾ ਟਰੈਕਟਰ ਏਜੰਸੀ ਦੇ ਸਾਹਮਣੇ, ਜਗਰਾਓ। ਥੈਂਕ ਯੂ।